पहला तो थैंक यू वेरी मच दिन दे नोटिस ते तुसी सारे आए मैनू लगता जिवें पंजाब अंदोलन होया वे तुसी सारे दा खैर अंदोलन करन वाले आ जो पंजाब नू भी अंदोलन तुसी कीता है और जे तुसी ना होंदे समय एक गल गारंटी नाल आना है किसान अंदोलन जितन च भी ते जो हुण एक पंजाब नू बदलन दी मुहिम चली है शायद इहदे च इन्नी कामयाबी इन्नी छेती ना मिलदी जिन्नी हुण नजर आ रही है बयान कर दिया वैसे एक संत बाबा सेवा सिंह जी आने वाले ने चाहे बीमार भी सी जोलंधर हॉस्पिटल निकल चुके ने जो भी आए तो आ जाएंगे बब्बू भी आउंदी वे है सारे जो मेन गल सी ओ ये कहनी सी कि असी एक एजेंडा दिता सी महीना पहला असी उस एजेंडे नूं इत्थे आके तुहाडे सामने बाहर इत्थे लॉन दे विच अनाउंस भी कीता सीगा उस एजेंडे नूं तकरीबन अक्रॉस दी पंजाब जो पार्टीज ने जां प्राइवेट इंडिविजुअल्स ने जां संस्थावां ने उन्होंने मन्निया उन्होंने एक्सेप्ट कीता जां तुसीं कह लो उन्होंने सहमति जाहिर कीती है सब तो पहला संयुक्त समाज मोर्चा जो किसानां ने एक पार्टी का शेप लिया है बाई जथेबंदियां ने उन्होंने उस हूबहू मनिया है और नाल भी कहा कि असि होर भी एडिशन करांगे लोग अधिकार लै है काफी चिर तो फील्ड ने बहुत चिर तो पिंडां दे विच इधर उधर हर जगह से अवेयरनैस बना रहे हैं लोगों पैदा कर रहे हैं कि पंजाब को कैसे बचाया जा सकता है उन्होंने भी पूरे भरपूर तरीके हमायत की एजेंडे की इसे तरह बहुत सारिया दलित जथेबंदियां बहुत सारे व्यापारी जिम्मे व्यापारी उद्योग वर्ग है मिस्टर बाबा होरी उन्होंने भी मनिया हू बहू जिम्मे है बल्कि भी कुछ चीजा अभी अगर होर भी पा सकिए इतने भी आए हुए ने जो इंसाफ मंच पंजाब वालों आई डी पी एक पार्टी जो बड़े चिर तो इस काम लिए काम कर रहे हैं कि एजेंडे के उत्ते ही होना चाहिए सारा कुछ उन्होंने प्रधान साहब भी बैठे हुए हैं इतने उन्होंने भी हमायत दी है लखा सिंह सुदाना उन्होंने पूरा ग्रुप उन्होंने भी स्पैशल किया कि असं ये सहमत हाँ और बहुत सारिया कुछ जथेबंदियां ने किसानों च भी नहीं तो मजदूरों च भी ने उन्होंने परसनली कि मैनू कि धारीवाल साहब न कि हमीर जी दीपक जी उन्होंने आके कहा कि असि इस एजेंडे नाल सहमत है उन्होंने नाम मैं इसलिए नहीं लै रहा कि पब्लिकली पहले वह भी कह दें कि असि एजेंडे नाल सहमत है फिर मैं भी उन्होंने नाम पब्लिकली लै लीजिए क्योंकि पब्लिकली ना लैन तो भाव की है कि वह साडे नाल सहमत नहीं गए वो पंजाब नाल सहमत ने कि पंजाब को कैसे बचाया जा सकता है एजेंडे के विच है ही आ सारा असि जे इत्थे बैठे हैं तो पंजाब को बचाउण की गल है होर किसी गल के लिए नहीं असि इत्थे बैठे कि पंजाब को कैसे बचा सकते हैं की नारिया नाल जिहड़े नारे 75 साल तो लगते आ रहे ने कि आ कर देंगे आ कर देंगे और फाइनली वह जुमला बन जाता है अज पंजाब मैं तुम्हें कहूंगा आईसीयू नहीं असी फेल स्टेट के नेड़े हाँ जिते साडा रेवेन्यू टोटल जनरेशन 75-95 हज़ार करोड़ होगी तो थोड़े से लोन 4.5 लाख करोड़ का हो गया हो ओवरऑल डेफिसिट थोड़ा साल का 75 हज़ार करोड़ का हो असी बाली दूर नहीं फेल स्टेट हो दो कि उदो ए नारे दिते जाएंगे जो अजकल दिते जा रहे हैं लोग निभावन कि हमदर्द ने सुहिरद ने कि असी जावे कि
ਅਸੀਂ ਤਨਖਾਹਾਂ ਦੇ ਪਾਵਾਂਗੇ ਅਗਲੇ ਜਾ ਕੇ ਕਿ ਮੰਡੀਆਂ ਚੋਂ ਖਰੀਦ ਪਾਵਾਂਗੇ ਸਾਰੀਆਂ ਜੋ ਅੱਜ ਕੱਲ੍ਹ ਅਸੀਂ ਖਰੀਦ ਕਰਦੇ ਹਾਂ। ਕੋਈ ਕਿਸੇ ਨੂੰ ਖਿਆਲ ਨਹੀਂ, ਬਸ ਇਹ ਖਿਆਲ ਹੈ ਕਿ ਅਸੀਂ ਪਹਿਲਾਂ ਮਹਿਲਾਵਾਂ ਨੂੰ ਕਿਵੇਂ ਆਕਰਸ਼ਿਤ ਕਰ ਲਈਏ, ਕਿਸਾਨਾਂ ਨੂੰ ਕਿਵੇਂ ਕਰ ਲਈਏ, ਮਜ਼ਦੂਰਾਂ ਨੂੰ ਕਿਵੇਂ ਕਰ ਲਈਏ, ਸਿਰਫ ਨਾਰੇ ਦੇ ਦਈਏ। ਇਹ ਨਾਰਿਆਂ ਵਾਲਿਆਂ ਤੋਂ ਬਚਿਆ ਜਾਵੇ ਤੇ ਮੁੱਦਿਆਂ ਤੇ ਗੱਲ ਹੋ ਸਕੇ, ਪਾਲਸੀਜ਼ ਤੇ ਗੱਲ ਹੋ ਸਕੇ। ਔਰ ਰੋਡ ਮੈਪ, ਰੋਡ ਮੈਪ ਸਭ ਤੋਂ ਅਹਿਮ ਹੈ। ਰੋਡ ਮੈਪ ਤੁਸੀਂ ਨਾਰਾ ਦੇ ਦਿਓ ਔਰ 4.5 ਸਾਲ ਬਾਅਦ ਕਹਿ ਦਿਓ ਕਿ ਨਹੀਂ ਨਹੀਂ ਇਹਦੇ ਦੀਜ ਦੀ ਰੀਜ਼ਨ ਇੰਨਾ ਲੋਨ ਨਹੀਂ, ਇੰਨਾ ਲੋਨ ਮਾਫ਼ ਹੈ, ਅਸੀਂ ਇਸ ਕੰਮ ਚ ਨਾ ਵਿਸ਼ਵਾਸ ਕੀਤਾ ਨਾ ਕਰਾਂਗੇ। ਇਸ ਲਈ ਰੋਡ ਮੈਪ ਦਿੱਤਾ ਕਿ ਦੂਜੇ ਮਹੀਨੇ, ਤੀਜੇ ਮਹੀਨੇ, ਚੌਥੇ ਮਹੀਨੇ, ਛੇਵੇਂ ਮਹੀਨੇ ਕੀ ਕਿਵੇਂ ਕਿਵੇਂ ਹੋਊਗਾ। ਜੇ ਨਹੀਂ ਹੋਇਆ ਤਾਂ ਤੁਸੀਂ ਅਸਤੀਫਾ ਦਿਓਗੇ, ਤੁਸੀਂ ਅਸਤੀਫਾ ਨਹੀਂ ਦਿੱਤਾ ਤਾਂ ਅਸੀਂ ਭਾਈ ਬੁੱਢਾ ਜੀ ਨਾਲ ਹਰਾਮ ਕਰਾਂਗੇ। ਅਸੀਂ ਮੀਨ ਸਾਰਾ ਪੰਜਾਬ, ਸਾਰੇ ਲੋਕ, ਅਸੀਂ ਸਾਰੇ ਖੜੇ ਹੋਵਾਂਗੇ। ਸੋ ਹੁਣ ਉਹ ਪੋਸੀਬਲ ਹੀ ਨਹੀਂ ਗਾ ਕਿ ਅਸੀਂ ਫਿਰ ਕਹਿ ਲਈਏ ਕਿ 5 ਸਾਲ ਤੱਕ ਇਹੋ ਜਿਹੀ ਸਰਕਾਰ ਚੱਲਦੀ ਰਹੇ। ਬਲੀਵ ਕਰਿਓ, ਜੇ ਆਪਾਂ ਸਾਰੇ ਇਸੇ ਪੰਜਾਬ ਦੇ ਰਹਿਣ ਵਾਲੇ ਹਾਂ, ਸਾਡੇ ਕੋਲ ਕੁਛ ਨਹੀਂ ਬਚਿਆ ਲੁਟਾਉਣ ਲਈ। ਸਾਡੀ ਜਨਰੇਸ਼ਨ ਵੀ ਬਾਹਰ ਤੁਰ ਜੂ, ਸਾਡਾ ਧਰਤੀ ਹੇਠਲਾ ਪਾਣੀ ਵੀ ਖਤਮ ਹੋ ਜੂ, ਸੱਤਿਆ ਨਾਸ਼ ਕਰ ਚੁੱਕੇ ਹੈ। ਮੈਨੂੰ ਇਹ ਦੱਸੋ, ਰਵਾਇਤੀ ਪਾਰਟੀਆਂ ਕਿਹੜੇ ਮੂਹਰੋਂ ਵੋਟ ਮੰਗਦੀਆਂ ਨੇ? 85 ਦੇ ਵਿੱਚ ਅਸੀਂ ਸਰਪਲਸ ਸੀ, ਮਤਲਬ ਅਸੀਂ ਘਾਟੇ ਚ ਨਹੀਂ ਸੀ। 4.5 ਲੱਖ ਕਰੋੜ ਦਾ ਕਰਜ਼ਾ ਅਗਰ ਆਇਆ ਇਹਨਾਂ ਸਾਲਾਂ ਚ, ਇਹਨਾਂ ਦੀ ਦੇਣ ਹੈ, ਕਿਹੜੇ ਮੂਹਰੋਂ ਵੋਟਾਂ ਮੰਗ ਰਹੇ ਨੇ? ਆ ਕੇ ਕਿਤੇ ਉਹਦਾ ਜਵਾਬ ਦਿੰਦੇ ਨੇ? ਕੋਈ ਨੀ ਬੋਲਦਾ ਉਹਦੇ ਬਾਰੇ, ਪਰ ਤੁਸੀਂ ਪੁੱਛਣਾ ਸ਼ੁਰੂ ਕਰ ਲਿਆ। ਹੁਣ ਅਸੀਂ ਚਲੋ ਉਹ ਲੈਕਚਰ ਤਾਂ ਹੁੰਦੇ ਰਹਿੰਦੇ ਨੇ, ਸਪੀਚਾਂ, ਕਾਇਦੇ ਦੀ ਗੱਲ ਕਰ ਲਈਏ। ਅੱਜ ਅਸੀਂ ਤੁਹਾਡੇ ਰਾਹੀਂ ਸੰਯੁਕਤ ਸਮਾਜ ਮੋਰਚੇ ਨੂੰ ਵੀ ਔਰ ਜਿੰਨੀਆਂ ਜਥੇਬੰਦੀਆਂ ਬਾਕੀ ਨੇ, ਲੋਕ ਅਧਿਕਾਰ ਲੈ, ਬਾਕੀ ਸਾਰੇ ਪ੍ਰਾਈਵੇਟ ਇੰਡੀਵਿਜੁਅਲ ਤੇ ਬਾਕੀ ਜਥੇਬੰਦੀਆਂ ਵੀ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨ ਲਈ ਸਪੈਸ਼ਲੀ ਤੁਹਾਨੂੰ ਤਕਲੀਫ ਦਿੱਤੀ ਹੈ। ਬੇਨਤੀ ਇਹ ਹੈ ਕਿ ਜੇ ਤੁਹਾਡਾ ਏਜੰਡਾ ਇੱਕ ਹੈ ਤਾਂ ਫਿਰ ਝੰਡਾ ਇੱਕ ਕਿਉਂ ਨਹੀਂ ਗਾ? ਜੇ ਤੁਸੀਂ ਏਜੰਡੇ ਨਾਲ ਸਹਿਮਤ ਹੋ ਕਿ ਪੰਜਾਬ ਐ ਬਚ ਸਕਦਾ ਹੈ, ਬਚ ਹੀ ਨਹੀਂ ਸਕਦਾ ਬਲਕਿ ਅਸੀਂ ਇਹਨੂੰ ਫਿਰ ਤੋਂ ਨੰਬਰ 1 ਸਟੇਟ ਬਣਾ ਸਕਦੇ ਹਾਂ, ਤਾਂ ਫਿਰ ਤੁਸੀਂ ਇੱਕ ਥਾਂ ਤੇ ਇਕੱਠੇ ਕਿਉਂ ਨਹੀਂ ਹੁੰਦੇ? ਜੇ ਹੋ ਰਹੇ ਹੋ ਤਾਂ ਵੈਰੀ ਗੁੱਡ, ਜੇ ਨਹੀਂ ਹੋ ਰਹੇ ਤਾਂ ਤੁਹਾਨੂੰ ਹੋਣਾ ਪਊਗਾ। ਹੋਣਾ ਕਿਉਂ ਪਊਗਾ? ਕਿਉਂਕਿ ਅਸੀਂ ਹੱਕ ਨਾਲ, ਆਪਦੇ ਹੱਕ ਨਾਲ, ਕਿਉਂਕਿ ਸਾਰੇ ਲੋਕ ਸਾਡੇ ਨਾਲ ਮਿਲ ਕੇ, ਅਸੀਂ ਕਿਸਾਨੀ ਅੰਦੋਲਨ ਚ ਵੀ ਸੀਗੇ, ਜਿੱਤਦੇ ਵੀ ਰਹੇ ਹਾਂ, ਜਿੱਤ ਕੇ ਆਏ ਵੀ ਹਾਂ ਉੱਥੋਂ, ਤਾਂ ਅਸੀਂ ਉਹਨਾਂ ਨੂੰ ਹੱਕ ਨਾਲ ਕਹਿ ਰਹੇ ਹਾਂ ਕਿ ਇਕੱਠੇ ਹੋਵੋ, ਇੱਕ ਪੰਜਾਬ ਮਾਡਲ ਬਣਾਵੋ ਜਿਹਦੇ ਨਾਲ ਅਸੀਂ ਪੰਜਾਬ ਨੂੰ ਬਦਲ ਸਕਦੇ ਹਾਂ। ਪਰ ਉਹ ਪੰਜਾਬ ਮਾਡਲ ਕਿਹੋ ਜਿਹਾ ਹੋਵੇ, ਅਸੀਂ ਇਸ ਇਹ ਕਹਿਣ ਲਈ ਤੁਹਾਨੂੰ ਬੁਲਾਇਆ, ਅਪੀਲ ਕਰਨ ਲਈ ਬੁਲਾਇਆ, ਜਿਹਦੇ ਵਿੱਚ ਇੱਕ ਉੱਤੇ ਕੁੰਡਾ ਹੋਵੇ। ਕੁੰਡਾ ਮਤਲਬ ਜਿਹੜੇ ਲੋਕ ਨਾਨ ਪੋਲੀਟੀਕਲ ਹੋਣ, ਜਿਹੜੇ ਲੋਕ ਹਿੱਸਾ ਨਾ ਬਣਨ ਪੋਲੀਟਿਕਸ ਦਾ, ਉਹ ਲੋਕਾਂ ਦੀ ਇੱਕ ਸਰਪ੍ਰਸਤੀ ਹੋਵੇ ਜਿਹਦੇ ਤੇ ਪੰਜਾਬ ਵਿਸ਼ਵਾਸ ਕਰਦਾ ਹੋਵੇ। ਉਹ ਸੰਤ ਸਮਾਜ ਚੋਂ ਵੀ ਹੋ ਸਕਦੇ ਨੇ, ਜਥੇਬੰਦੀਆਂ ਵੀ ਹੋ ਸਕਦੀਆਂ ਨੇ, ਉਹ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਜੋ ਪੰਜਾਬ ਲਈ ਕੁਛ ਕਰਦੇ ਰਹੇ ਨੇ ਜਾਂ ਕਰ ਰਹੇ ਨੇ, ਉਹ ਹੋਵੇ ਔਰ ਥੱਲੇ ਸਾਰੇ ਇਹ ਇਕੱਠੇ ਹੋ ਜਾਣ ਪੰਜਾਬ ਦੀ ਹਟੈਸ਼ੀ, ਤਾਂ ਜੋ ਅਸੀਂ ਇੱਕ ਲਾਈਨ ਡਰਾ ਕਰ ਸਕੀਏ ਕਿ ਆ ਉਹਨੇ ਨਾਰਿਆਂ ਵਾਲੇ, ਆ ਉਹਨੇ ਜੋ ਮੁੱਦਿਆਂ ਵਾਲੇ, ਪਾਲਸੀਆਂ ਵਾਲੇ ਜਿਹਦੇ ਨਾਲ ਪੰਜਾਬ ਬਚ ਸਕਦਾ ਹੈ। ਇਹ ਸਾਰੇ ਇਕੱਠੇ ਹੋਣ, ਇਕੱਠੇ ਹੋਣ ਲਈ ਆਪਦੀ ਈਗੋ, ਆਪਦਾ ਇਹ ਕਿ ਮੈਂ ਜ਼ਿਆਦਾ ਜਾਂ ਇਹ ਘੱਟ, ਉਹਨਾਂ ਗੱਲਾਂ ਤੋਂ ਨਿਕਲਣਾ ਪਊਗਾ। ਕਿਉਂਕਿ ਜੇ ਤੁਸੀਂ ਪੰਜਾਬ ਬਚਾਉਣ ਚਾਹੇ ਹੋ, ਪੰਜਾਬ ਨੂੰ ਨੰਬਰ 1 ਸਟੇਟ ਬਣਾਉਣ ਚਾਹੇ ਹੋ, ਤਾਂ ਫਿਰ ਸੀਟਾਂ ਕਿੰਨੀਆਂ ਕਿੰਨੀਆਂ, ਫਲਾਂ ਕਿੰਨਾ, ਖੈਰ ਅਸੀਂ ਨਾਨ ਪੋਲੀਟੀਕਲ ਬੰਦੇ ਹਾਂ, ਇਹਨਾਂ ਦਾ ਫੈਸਲਾ ਹੋਊਗਾ, ਪਰ ਇਕੱਠੇ ਹੋਣਾ ਪਊਗਾ। ਫਿਰ ਸਾਡੇ ਵਰਗੀ ਸੰਸਥਾ ਵੀ ਜਿਹੜੇ ਹਮੇਸ਼ਾ ਹੀ, ਜੋ ਅਸੀਂ ਪਹਿਲੇ ਦਿਨ ਕਿਹਾ ਸੀ, ਅੱਜ ਵੀ ਉਸੇ ਤੇ ਕਾਇਮ ਹੈ, ਅਸੀਂ ਪੋਲੀਟਿਕਸ ਦਾ ਡਾਇਰੈਕਟ ਹਿੱਸਾ ਨਹੀਂ ਬਣਾਂਗੇ ਔਰ ਪੋਲੀਟਿਕਸ ਨੂੰ ਪ੍ਰਭਾਵਿਤ ਕਰਾਂਗੇ, ਤਾਂ ਅਸੀਂ ਪ੍ਰਭਾਵਿਤ ਇਹ ਕਰ ਰਹੇ ਹਾਂ ਕਿ ਤੁਹਾਨੂੰ ਇਕੱਠਾ ਹੋਣਾ ਚਾਹੀਦਾ ਔਰ ਕੁੰਡਾ ਬਣਾਉਣਾ ਚਾਹੀਦਾ। ਮੈਂ ਥੋੜਾ ਜਿਹਾ, ਮੈਨੂੰ ਅੱਗੋਂ ਵੀ ਕਹਿ ਜਾ ਰਹੇ ਪਿੱਛੇ, ਪਲੀਜ਼ ਜਰਾ ਉਹ ਕਾਫੀ ਪੀਣ ਵਾਲੇ ਜਾਂ ਸਾਰੇ, ਪਲੀਜ਼ ਜਰਾ ਆਪਣੇ ਮੁੰਡੇ ਜਾ ਕੇ ਕਹਿਣਗੇ ਕੋਈ ਜਰਾ ਪਿੱਛੇ, ਕੋਈ ਜਰਾ ਕਿਹੋ ਜਿਹਾ ਜਰਾ ਪਿੱਛੇ ਸ਼ਾਂਤੀ ਦਾ ਦਾਨ ਬਖਸ਼ ਦਿਓ ਯਾਰ, ਥੈਂਕ ਯੂ। ਤਾਂ ਬੱਬੂ ਆ ਗਏ ਪਿੱਛੇ, ਉਹ ਸਾਡਾ ਮੌਲਾ ਮਸਤ ਬੰਦਾ ਆਪਦੇ ਹਿਸਾਬ ਨਾਲ ਆਊਗਾ ਜਦੋਂ ਜੀ ਕੀਤਾ। ਅਸਲ ਚ ਇਹਨੂੰ
ਇਹਨੂੰ ਹੁਨਰ ਬਣਾਇਆ ਕੀ ਕਹਿੰਦੇ ਹੁੰਦੇ ਆ ਇਹਨੂੰ ਬਾਕੀ ਕਿਆ ਕਰਨਾ ਹਰ ਮਾਮਲੇ ਚ ਬਾਕੀ ਦਾ ਪਹਿਲਾਂ ਤੁਸੀਂ ਹੁਣ ਵੀ ਹੈ ਔਰ ਰਹਿਣਾ ਵੀ ਚਾਹੀਦਾ। ਅੱਛਾ ਮੈਂ ਵੀ ਗੱਲ ਨੂੰ ਕੰਟੀਨਿਊ ਕਰ ਰਿਹਾ ਸੀ ਕਿ ਇੱਕ ਕੁੰਡਾ ਬਣਾਇਆ ਜਾਵੇ ਇੱਕ ਝੰਡਾ ਬਣਾਇਆ ਜਾਵੇ ਔਰ ਉਹਦੇ ਤੇ ਮਿਲ ਕੇ ਲੜਨੇ ਫਿਰ ਜਿਹੜੀਆਂ ਸਾਡੇ ਵਰਗੀਆਂ ਸੰਸਥਾਵਾਂ ਨੇ ਨਾਨ ਪੋਲੀਟੀਕਲ ਉਹ ਵੀ ਜ਼ਿਆਦਾ ਖੁੱਲ ਕੇ ਇਹਨਾਂ ਦੀ ਮਦਦ ਕਰ ਸਕਣਗੀਆਂ ਕਿਉਂਕਿ ਉਹ ਪੰਜਾਬ ਮਾਡਲ ਹੋਊਗਾ ਉਹ ਚ ਲੋਕ ਉਮੀਦਵਾਰ ਵੀ ਲੋਕਾਂ ਚੋਂ ਇਮਰਜ ਹੋਣ ਲੋਕਾਂ ਚੋਂ ਨਿਕਲ ਕੇ ਆਉਣ ਲੀਡਰਸ਼ਿਪ ਲੋਕਾਂ ਚੋਂ ਨਿਕਲ ਕੇ ਆਵੇ ਔਰ ਜਿਹੜੇ ਮੁੱਦੇ ਬਾਕੀ ਨੇ ਉਹ ਵੀ ਅਸੀਂ ਕਿਉਂਕਿ ਅੱਜ ਬਹੁਤ ਫਾਸਟ ਹੈ ਜ਼ਮਾਨਾ ਤੁਸੀਂ ਇਹਨਾਂ ਕੋਲ ਇਲੈਕਸ਼ਨ ਦਹਿਲੀਜ਼ ਤੇ ਖੜਾ ਹੈ ਆ ਦੋ ਦਿਨਾਂ ਚ ਤਸਵੀਰ ਬਦਲ ਗਈ ਨਾ ਜਦੋਂ ਤੋਂ ਪੰਜਾਬ ਨਾਲ ਖੜਨ ਦੀ ਗੱਲ ਹੋਈ ਹੈ ਤਸਵੀਰ ਬਦਲ ਗਈ ਨਾ ਅੱਜ ਫਿਜ਼ਾ ਬਦਲ ਚੁੱਕੀ ਹੈ ਅੱਜ ਫਿਜ਼ਾ ਕਿਧਰ ਨੂੰ ਲੈ ਕੇ ਜਾ ਰਹੀ ਹੈ ਕਿ ਪੰਜਾਬ ਨਾਲ ਇੱਕ ਲਾਈਨ ਡਰਾ ਹੋ ਰਹੀ ਹੈ ਇਹ ਪੰਜਾਬ ਵਾਲੇ ਨੇ ਬਚਾਉਣ ਵਾਲੇ ਨੇ ਤੇ ਪੰਜਾਬ ਨੂੰ ਅੱਗੇ ਲਿਜਾਉਣ ਵਾਲੇ ਨੇ ਇਹ ਨਾਰਿਆਂ ਵਾਲੇ ਨੇ ਔਰ ਇਹ ਸਾਨੂੰ ਸਪਸ਼ਟ ਕਰਨਾ ਪਊਗਾ ਨਾਰੇ ਨਹੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕਿੱਥੋਂ ਕਰ ਦਿਓਗੇ ਕੋਈ ਜਵਾਬ ਨਹੀਂ ਸਿਰਫ ਭਰਮਾਉਣ ਦੀਆਂ ਗੱਲਾਂ ਇੱਕ ਹੈ ਰੋਡ ਮੈਪ ਦੀ ਗੱਲ ਹੈ ਉਸ ਰੋਡ ਮੈਪ ਨੂੰ ਸਾਹਮਣੇ ਰੱਖ ਕੇ ਏਜੰਡੇ ਨੂੰ ਸਾਹਮਣੇ ਰੱਖ ਕੇ ਇੱਕ ਛੱਤਰ ਛਾਇਆ ਥੱਲੇ ਸਾਰੇ ਜਣੇ ਇਕੱਠੇ ਹੋਣ ਔਰ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਜਿੰਨੇ ਵੀ ਪ੍ਰਾਈਵੇਟ ਇੰਡੀਵਿਜੁਅਲ ਹੋਣ ਜਾਂ ਕੋਈ ਸੰਸਥਾਵਾਂ ਹੋਣ ਜੋ ਵੀ ਇਸ ਕੰਮ ਚ ਲੱਗਿਆ ਹੋਇਆ ਉਹ ਇੱਕ ਥਾਂ ਤੇ ਆਉਣ ਔਰ ਇਕੱਠੇ ਹੋ ਕੇ ਇੱਕ ਨਾਰਾ ਦੇਣ ਕਾਹਦੇ ਨਾਲ ਆਉਣਾ ਮੈਂ ਕਿ ਚਾਰਾਂ ਦਿਨਾਂ ਦੇ ਵਿੱਚ ਤੁਹਾਨੂੰ ਕਲੀਅਰ ਹੋ ਜਾਊਗਾ ਕਿ ਕੌਣ ਅਗਲੀ ਸਰਕਾਰ ਬਣਾਉਣ ਜਾ ਰਿਹਾ ਸਾਡੀ ਜਿੱਥੋਂ ਤੱਕ ਗੱਲ ਹੈ ਅਸੀਂ ਬਾਹਰ ਸੀ ਬਾਹਰ ਹਾਂ ਔਰ ਬਾਹਰ ਰਵਾਂਗੇ ਕੋਈ ਵੀ ਬੰਦਾ ਸਾਡੇ ਤੋਂ ਜਾ ਕੇ ਇਲੈਕਸ਼ਨ ਲੜਨਾ ਚਾਹੁੰਦਾ ਬਾਹਰ ਜਾ ਕੇ ਉਹਨਾਂ ਨਾਲ ਖੜਾ ਹੋ ਕੇ ਇਸ ਮਦਦ ਕਰ ਦਿਆਂਗੇ ਜੋ ਏਜੰਡੇ ਦੇ ਨਾਲ ਹੈ ਔਰ ਉਹਨਾਂ ਦਾ ਪੂਰਾ ਪੰਜਾਬ ਮਾਡਲ ਨਿਕਲ ਕੇ ਆ ਰਿਹਾ ਅਸੀਂ ਐਂ ਸੀ ਐਂ ਰਵਾਂਗੇ ਉਹਦਾ ਇੱਕ ਕਾਰਨ ਹੈ ਸਿਵਲ ਸੁਸਾਇਟੀ ਪ੍ਰੈਸ਼ਰ ਗਰੁੱਪ ਕੀ ਕਰ ਸਕਦਾ ਹੈ ਇਹ ਅਸੀਂ ਦੱਸ ਰਹੇ ਹਾਂ ਤਾਂ ਅੱਗੇ ਜਾ ਕੇ ਦੱਸਾਂਗੇ ਹੁਣ ਅਸੀਂ ਆਲਰੇਡੀ ਸਾਡੇ ਕੋਲ 2,500 ਤੋਂ 3,000 ਮੈਂਬਰ ਬਣ ਚੁੱਕੇ ਨੇ ਔਰ ਉਹਨਾਂ ਦੇ ਵਿੱਚ ਵਿੱਚ ਜਿਵੇਂ ਮੈਂ ਪਹਿਲਾਂ ਸਿੱਪੀ ਆਲਰੇਡੀ ਮੇਰੇ ਨਾਲ ਬੈਠੇ ਹੋਏ ਨੇ ਇਹ ਅੰਦੋਲਨ ਚ ਵੀ ਨਾਲ ਰਹੇ ਸੀ ਔਰ ਇਹਨਾਂ ਨੇ ਜਿਸ ਦਿਨ ਅਸੀਂ ਪਹਿਲੇ ਦਿਨ ਆ ਕੇ ਬੈਠੇ ਉਸ ਦਿਨ ਵੀ ਨਾਲ ਹੀ ਬੈਠੇ ਹੋਣਾ ਸੀ ਪਰ ਕਿਉਂਕਿ ਇਹਨਾਂ ਦੇ ਵਾਲਦ ਅੰਕਲ ਹੋਈ ਇਹਨਾਂ ਦੇ ਫਾਦਰ ਸਾਹਿਬ ਉਹ ਐਡਮਿਟ ਸੀ ਉਹਨਾਂ ਦੀ ਸਰਜਰੀ ਸੀ ਇਹ ਡਿਊਟੀ ਵੀ ਬਹੁਤ ਜ਼ਰੂਰੀ ਸੀ ਉਹ ਨਿਭਾਈ ਸੋ ਅੱਜ ਅਗਲੀ ਕਾਨਫਰੰਸ ਚ ਸਾਡੇ ਨਾਲ ਨੇ ਇਸੇ ਤਰ੍ਹਾਂ ਨਾਲ 2,500 ਬੰਦਾ ਹੋਰ ਰਹਿ ਗਿਆ ਇੱਕ ਅਸੀਂ ਹੋਰ ਮੁੱਦਾ ਉਠਾ ਰਹੇ ਹਾਂ ਕਿ ਜਿਹੜੀਆਂ ਸਾਡੀਆਂ ਲਿਮਿਟ ਜ਼ਮੀਨਾਂ ਦੇ ਅਗੇਂਸਟ ਲਿਮਿਟ ਦਿੱਤੀ ਜਾਂਦੀ ਹੈ ਤਕਰੀਬਨ ਮੈਨੂੰ ਲੱਗਦਾ ਸਾਡੇ ਪਿੰਡਾਂ ਦੇ ਵਿੱਚ ਹਰ ਕੋਈ ਲੈ ਰਿਹਾ ਹੈ ਉੱਥੇ ਇੱਕ ਬਹੁਤ ਵੱਡੀ ਬੇਈਮਾਨੀ ਹੋ ਰਹੀ ਹੈ ਬੇਈਮਾਨੀ ਕੀ ਹੋ ਰਹੀ ਹੈ ਕਿ ਜ਼ਮੀਨ ਦੇ ਅਗੇਂਸਟ ਲਿਮਿਟ ਦਿੱਤੀ ਜਾਂਦੀ ਹੈ ਨਾਲ ਨਾਲ ਬਲੈਂਕ ਚੈੱਕ ਜਾਂ ਵੈਸੇ ਲਿਖ ਕੇ ਚੈੱਕਸ ਲੈ ਲਏ ਜਾਂਦੇ ਨੇ ਜਿਹੜੇ ਕਿ ਗੈਰ ਕਾਨੂੰਨੀ ਨੇ ਅਸੀਂ ਅੱਜ ਤੁਹਾਡੇ ਰਾਹੀਂ ਵੀ ਉਹਨਾਂ ਸਾਰੇ ਲੋਕਾਂ ਨੂੰ ਕਹਿ ਰਹੇ ਕਿ ਜਿਸ ਜਿਸ ਬੈਂਕ ਚ ਜਿਹਨੇ ਵੀ ਚੈੱਕ ਦਿੱਤੇ ਜਾ ਕੇ ਵਾਪਸ ਲੈ ਲਓ ਵਾਪਸ ਲੈ ਲਓ ਨਹੀਂ ਦਿੰਦੇ ਤਾਂ ਸਾਨੂੰ ਦੱਸਿਓ ਜੇ ਅਸੀਂ ਲੈ ਕੇ ਦੇਵਾਂਗੇ ਔਰ ਉਹਨਾਂ ਮੈਨੇਜਰ ਸਾਹਿਬ ਨੂੰ ਵੀ ਸਾਰਿਆਂ ਨੂੰ ਕਹਾਂਗੇ ਦੇ ਦਿਓ ਜੇ ਵਰਨਾ ਤੁਹਾਡੇ ਤੇ ਇਹ 420 ਦਾ ਕੇਸ ਹੋਊਗਾ ਇਸ ਮਸਲੇ ਦੇ ਵਿੱਚ ਆਲਰੇਡੀ 2.5 ਸਾਲ ਤੋਂ ਹੈਪੀ ਮਾਨ ਹੋਈ ਕੰਮ ਕਰ ਰਹੇ ਸੀ ਇਹ ਸਾਡੇ ਨਾਲ ਜੁੜੇ ਨੇ ਆ ਕੇ ਅੱਗੇ ਇਸ ਮਾਮਲੇ ਦੇ ਵਿੱਚ ਇਹ ਹਮੇਸ਼ਾ ਦੂਜਾ ਪੰਜਾਬ ਵੱਲੋਂ ਲੀਡ ਕਰਨਗੇ ਕੋਈ ਵੀ ਗੱਲ ਹੋਊਗੀ ਇਹ ਅਸੀਂ ਇਹਨਾਂ ਨੂੰ ਅਪੁਆਇੰਟ ਕੀਤਾ ਉਹਦੇ ਵੱਲੋਂ ਕਿ ਉਹਨੂੰ ਸੰਭਾਲਣ ਜਿਹੜੀ ਵੀ ਅਸੀਂ ਅਵੇਅਰਨੈਸ ਫੈਲਾਉਣ ਲਈ ਹੁਣ ਅਸੀਂ 15-16 ਜਲੰਧਰ ਤੇ ਕਪੂਰਥਲਾ ਸ਼ੁਰੂ ਕਰ ਰਹੇ ਹਾਂ ਜਿੱਥੇ ਵੀ ਜਿੰਨੇ ਵੀ ਬੰਦੇ ਸਾਨੂੰ ਕੋਰੋਨਾ ਕਾਲ ਦੀਆਂ ਜੋ ਵੀ ਫਾਰਮੈਲਿਟੀਜ਼ ਹੋਣਗੀਆਂ ਇਕੱਠੇ ਕਰ ਸਕਦੇ ਹੋ ਇੱਕ ਕਰਕੇ ਅਸੀਂ ਉਹਨਾਂ ਦੇ ਵਿੱਚ ਮੁੱਦਿਆਂ ਦੀ ਗੱਲ ਕਰਨੀ ਹੈ ਜਾ ਕੇ ਪੰਜਾਬ ਨੂੰ ਬਿਹਤਰ ਕਿਵੇਂ ਕਰ ਸਕਦੇ ਹਾਂ ਸਿਰਫ ਇਸ ਇਲੈਕਸ਼ਨ ਤੱਕ ਨਹੀਂ ਅੱਗੇ ਤੱਕ ਸੋਸ਼ਲੀ ਪੋਲੀਟੀਕਲੀ ਔਰ ਇੱਕ ਜਿਹੜੇ ਨਾਰਮਲ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਉਹਨਾਂ 'ਚ ਉਹ ਅਸੀਂ ਅਵੇਅਰਨੈਸ ਸ਼ੁਰੂ ਕਰ ਰਹੇ ਹਾਂ ਔਰ ਮੀਟਿੰਗਸ ਕਰਾਂਗੇ ਪੂਰੇ ਪੰਜਾਬ ਨੂੰ ਅਸੀਂ 15 ਦਿਨਾਂ ਦੇ ਵਿੱਚ ਤਕਰੀਬਨ ਇਹ ਮੀਟਿੰਗਾਂ ਕਰ ਲਾਂਗੇ ਹਰ ਜਗ੍ਹਾ ਤੇ ਜਾ ਕੇ ਉਹਦੇ 'ਚ ਹੀ ਸਾਡੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਹੋ ਵੀ ਜੁੜੇ ਨਾਲ ਉਹ ਆਉਣ ਵਾਲੇ ਨੇ ਪਹੁੰਚ ਜਾਣਗੇ ਬਿਮਾਰ ਸੀਗੇ ਵਿਚਾਰੇ ਰਾਸਤੇ 'ਚ ਹਸਪੀਟਲ ਰੁਕਣਾ ਪਿਆ ਐਂ ਕਰਨਲ ਸਾਹਿਬ ਨੇ ਬਹੁਤ ਸਾਰੇ ਲੋਕ ਨੇ ਜਿਹੜੇ ਜੁੜ ਰਹੇ ਨੇ ਸਾਡੇ ਨਾਲ ਬਹੁਤ ਸਾਰੇ ਸਰਗਰਮ ਮੈਂਬਰ ਵੀ ਸਾਡੇ ਇੱਥੇ ਵੀ ਪਹੁੰਚੇ ਨੇ ਆਪਦੇ ਆਪਦੀ ਥਾਂ ਤੇ ਕੰਮ ਵੀ ਕਰ ਰਹੇ ਨੇ ਤਾਂ ਜੋ ਦੱਸ ਸਕੀਏ ਹੁਣ ਤੁਸੀਂ ਇੱਕ ਹੋਰ ਗੱਲ ਲੈ ਲਓ ਆਹ ਬਾਈਬਲ ਕਲਾਮ ਜਦੋਂ ਸ਼ੁਰੂ ਹੋਇਆ ਸੀ
बरगारी दे विच जो ज्यादती हुई गोली चली बंदे शहीद भी होए। पहली बार ये दोबारा गल चली सी ऐसे इलेक्शन तो कुछ दिन पहला महीने पहला तो मैं याद है मैं उदो क्या सी इस मसले का कोई हल नहीं करना इन्होंने ये मसले इलेक्शन का इलेक्शन ऐ चलेंगे ऐ 84 दे विच होया अज तक हो गया इंसाफ उत्थे ही खड़िया ने गल्लां क्योंकि पोलिटिकल लोग इन्हां गल्लां दा इमोशनल इशू का फायदा उठाउंदे ने। ਉਹ ਵਿਚਾਰੀ ਫੈਮਿਲੀ ਉੱਥੇ ਬੈਠੀ ਹੋਈ ਹੈ ਉਹਨਾਂ ਦਾ ਬੇਟਾ ਸੁਖਰਾਜ ਉਹਦੇ ਵੀ ਫੋਨ ਆਏ ਅਸੀਂ ਉੱਥੇ ਵੀ ਜਾਵਾਂਗੇ 13 ਤਰੀਕ ਨੂੰ ਇੱਥੇ ਵੀ ਬੈਠੇ ਹੈ ਕੋਈ ਵੀ ਨਾ ਇਨਸਾਫੀ ਹੋਊਗੀ ਪੰਜਾਬ ਦੇ ਵਿੱਚ ਕਿਸੇ ਵੀ ਤਬਕੇ ਨਾਲ ਹੋਊਗੀ ਅਸੀਂ ਉਹਦੇ ਨਾਲ ਹੈ ਔਰ ਜਿਹੜੇ ਅਸੀਂ ਏਜੰਡੇ ਔਰ ਇਹਦੀ ਡੰਡੇ ਦੀ ਗੱਲ ਕੀਤੀ ਹੈ ਜਾਂ ਕਹਿ ਲਓ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਉਹਦੇ 'ਚ ਵੀ ਪੰਜਾਬ ਨੂੰ ਰੀਪ੍ਰਜੈਂਟ ਕਰਦੀਆਂ ਸਾਰੇ ਵਰਗ ਚਾਹੇ ਵਪਾਰੀ ਵਰਗ ਹੋਵੇ ਹਿੰਦੂ ਭਾਈਚਾਰਾ ਹੋਵੇ चाहे वह सिख जथेबंदियां संत समाज हो सारे अपील है साड़ी एक थले आ जाओ एक छाया के थले आ जाओ इलेक्शन लड़न वाले इलेक्शन लड़न दे बाकी लोग पिछे कुंडा बन के बैठन जिसे असीं भी शामिल हाँ ता जो कोई चीज तो वोटा लैके बन के फिर 5 साल का नहीं डेमोक्रेसी नहीं होती। मैं बार बार कहूंगा डेमोक्रेसी हर दिन हर महीने लोगों के मसलों हल करना लोगों का जवाब देना और उन्होंने जिंदगी बेहतर हो सके उसके लिए काम करना होती है इनू डेमोक्रेसी आंदे है। ये नहीं कि इलेक्शन भजना टैंकर टकूसी उधर उधर टकूसी इधर मेरी थोड़ू भी ताकीद है जो इस तरह के बंदे उन्होंने एक्सपोज करो जो नारे वाले बंदे उन्होंने एक्सपोज करो और जो जेन्युइन गल है कोई भी पार्टी बनती है कोई भी बंदा इधर उधर जाता पूछो किस एजेंडे के तहत जा रहे हैं किस पॉलिसी के तहत जा रहे हैं की पंजाब नूं बचाउण दा तेरा विजन है जे नहीं तां इह क्यों कर रहे हैं इह साडा बहुत जरूरी है। इस तों अगे आपां क्वेश्चन आंसर च जावांगे क्योंकि बहुत सारियां गल्लां साडे बारे भी बोलियां गईआं तुसीं पुछणियां भी होणगीआं पर मैं सीपी होरां नूं कहूंगा और उस तों बाद हैप्पी होरां नूं कि आप दे वल्लों दो दो शब्द जरूर कहे फिर असीं क्वेश्चन आंसर दे विच जांगे। सीपी प्लीज़